बिस्मिल्लाहिर्रहमानिर्रहीम। नाज़रीन, मैं तुहाडा मेज़बान अमानत अली अपने पंजाबी चैनल तो ज़री चैनल जिहड़ा मैं खोलिया होया है ते इहदे विच तुहानूं खुशमदीद आखना। ते दोस्तों, तुसीं जाणदे हो कि साडे मुल्क दे विच धान दी फसल जिहड़ी है एक अहम फसलों दे विचों कंसिडर हुंदी है, यानी कि गिणी चुनी जाती है। जिस तरह गंदम दी फसल तो बाद अक्सर लोग यानी कि जिहड़े आपाशी इलाके हैं उन्हां दे विच धान दी फसल, मूंजी दी फसल काश्त करते हैं। इहदियां मुख्तलिफ किस्म दीयां वैरायटियां हैं, जिन्हां दे विचों मोटी वैरायटी ईरी 685 और इस तरह सुपर कर्नल और नायाब और इस तरीके नाल मुख्तलिफ होर वैरायटीज़ ने। तो अज असीं अली अब्बास साहब नूं तकलीफ दित्ती है, ये इन्हां ने इत्थे कुछ अपनी यानी कि काश्त कर रहे हैं चावल दी फसल, धान दी फसल। इस सिलसिले दे विच एक नवीं वैरायटी हाइब्रिड बीज है, ये बारे तुहाडे नाल असीं अपनी मालूमात शेयर करांगे। तो दोस्तों, असीं तकलीफ दिंदे अली अब्बास अस्सलाम वालेकुम। वालेकुम अस्सलाम। सर जी, साडे नाज़रीन जिस तरह तुसीं जाणदे हो कि थोड़ा मूंजी दी फसल दे बारे च, चावल दी फसल दे बारे च जिहड़ियां तुसीं ला रहे हो, इहदे बारे च अपनी मालूमात शेयर कर दिओ कि ये केड़ी वैरायटी है। ये जी मोनिका 1 2 3। अच्छा, नाज़रीन ये देखो, ਇਹ ਵੈਰਾਈਟੀ ਹੈ ਐਜ ਗਰੁੱਪ ਦੀ। ਹਾਂਜੀ, ਇਹ ਕਾਸ਼ਤ ਕੇ ਇਹਦੀ ਯਾਨੀ ਕਿ ਕੁਛ ਇਹਦੇ ਤੇ ਥੋੜਾ ਜਿਹਾ ਨਾ ਤਫਸੀਲ ਸਾਡੇ ਨਾਜ਼ਰੀਨ ਨੂੰ ਦੱਸ ਦਿਓ, ਇਹਦੀ ਯਾਨੀ ਕੁਛ ਅਹਿਮੀਅਤ। ਹਾਂ ਜੀ, ਇਹ ਮੇਰੇ ਚਾਚੂ ਮਕਸੂਦ ਉਹ ਲਾ ਰਹੇ ਨੇ ਤੇ ਉਹਨਾਂ ਨੇ ਕੋਈ ਮੀਟਿੰਗ ਐਚ ਗਰੁੱਪ ਦੀ ਹੋਈ ਸੀ, ਉਹਨਾਂ ਦੇ ਦੋਸਤ ਸਨ ਉਹ ਐਚ ਗਰੁੱਪ ਦੇ ਵਿੱਚ ਸਨ ਤੇ ਉਹਨਾਂ ਨੇ ਫਿਰ ਮੀਟਿੰਗ ਅਟੈਂਡ ਕੀਤੀ ਤੇ ਉਹਦੇ 'ਚ ਉਹਨਾਂ ਨੇ ਕੰਪਨੀ ਨੇ ਕਲੇਮ ਕੀਤਾ ਸੀ ਕਿ ਇਹਦੀ ਜਿਹੜੀ ਹੈ ਨਾ ਪੈਦਾਵਾਰ ਉਹ 120 ਤੋਂ 130 ਮਣ ਹੋਏਗੀ 120 ਤੋਂ ਪਰ ਏਕੜ। ਹਾਂਜੀ, ਉਹ ਫਿਰ ਉਹਨਾਂ ਨੇ ਕਹਿਣ ਤੇ ਇਹ ਲੈ ਕੇ ਆਏ ਨੇ। ਇਸ ਦਫਾ ਪਹਿਲੀ ਦਫਾ ਹੀ ਇੱਥੇ ਲਾ ਰਹੇ ਆ ਤੇ 5 ਕਿਲੋ ਦਾ ਬੈਗ ਹੈ ਤੇ ਯਾਨੀ 5 ਮਰਲਿਆਂ 'ਚ ਇਹਦਾ ਤਿਆਰ ਹੋਏਗੀ ਪਨੀਰੀ ਤੇ 5 ਮਰਲੇ ਹੀ ਲੱਗੇਗੀ 1 ਏਕੜ ਦੇ ਵਿੱਚ। ਵੈਸੇ ਅਸੀਂ ਪਹਿਲੋਂ ਨਾਰਮਲ ਜਿਹੜਾ ਨਾ 2.5 ਤੋਂ 3 ਮਰਲੇ ਲਾਉਂਦੇ ਸਾਂ ਪਰ ਏਕੜ ਦੇ ਵਿੱਚ। ਅੱਛਾ, ਉਹਦੇ ਵਿੱਚ ਬੀਜ ਜਿਹੜਾ ਤੁਸੀਂ ਪਹਿਲੇ ਨਾਰਮਲ ਲਾਉਂਦੇ ਸੀ ਉਹਦੇ 'ਚ ਬੀਜ ਪਨੀਰੀ 'ਚ ਕਿੰਨਾ ਕਾਸ਼ਤ ਹੁੰਦਾ? 3 ਕਿਲੋ। 3 ਕਿਲੋ ਤਿੰਨਾਂ ਮਰਲਿਆਂ 'ਚ ਪਰ ਮਰਲਾ 1 ਕਿਲੋ ਯੂਜ਼ ਹੁੰਦਾ, ਲੇਕਿਨ ਇਹਦੇ 'ਚ ਉਹਨਾਂ ਨੇ ਮਰਲੇ ਵਧਾਤੇ ਨੇ ਕਿ ਤੁਸੀਂ 5 ਮਰਲੇ ਲਾਣੇ ਨੇ ਪਰ ਏਕੜ ਦੇ ਵਿੱਚ। ਅੱਛਾ, ਅਸੀਂ ਵੈਸੇ ਪਹਿਲਾਂ 2.5 ਤੋਂ 3 ਮਰਲੇ ਅਲੀ ਬਸ ਜਿਹੜੀ ਪਨੀਰੀ ਕਾਸ਼ਤ ਕਰਨੀ ਹੈ ਇਹਦੇ ਵਿੱਚ ਥੋੜੀ ਜਿਹੀ ਸਾਡੇ ਨਾਜ਼ਰੀਨ ਸਭ ਤੋਂ ਪਹਿਲੇ, ਕਿਉਂਕਿ ਮਰਲਾ ਮੂੰਜੀ ਨੂੰ ਕਾਸ਼ਤ ਕਰਨ ਵਾਸਤੇ ਪਨੀਰੀ ਦਾ ਹੁੰਦਾ ਹੈ, ਇਹ ਅਲੀ ਬਾਸ ਸਾਹਿਬ ਕੋਲ ਪੁੱਛਦੇ ਆ ਕਿ ਇਹ ਹਾਈਬ੍ਰਿਡ ਬੀਜ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦੀ ਪਨੀਰੀ ਜਿਹੜੀ ਇਹਨਾਂ ਨੇ ਕਿਸ ਤਰੀਕੇ ਨਾਲ ਕਿੰਨੇ ਦਿਨ 'ਚ ਤਿਆਰ ਹੁੰਦੀ ਪਨੀਰੀ, ਕਦੋਂ ਤੁਸੀਂ ਲਾਈ? ਇਹ ਤਕਰੀਬਨ ਜੀ 30 ਤੋਂ 35 ਦਿਨ ਦੀ ਤੇ ਇਹ 1 ਅਪ੍ਰੈਲ ਦੇ ਕਰੀਬ ਲੱਗੀ ਹੈ ਤੇ ਅੱਜ ਤਕਰੀਬਨ 37 38 ਦਿਨ ਦੀ ਹੋ ਚੁੱਕੀ ਹੈ। ਹਾਂ, ਤੇ ਯਾਨੀ ਇਹਨੂੰ ਮੁੰਤਕਲ ਕਰਨਾ। ਹਾਂਜੀ, 4 ਏਕੜ ਲੱਗ ਗਏ ਨੇ। 4 ਏਕੜ ਲੱਗ ਗਏ ਨੇ ਤੇ ਬਾਕੀ ਤੇ ਇਹ ਜਿਸ ਵਕਤ ਲਾਈ ਸੀ ਇਹਨਾਂ ਨੇ ਪਹਿਲੇ ਜ਼ਮੀਨ ਦੀ ਕਿਸ ਤਰ੍ਹਾਂ ਤਿਆਰੀ ਕੀਤੀ? ਜ਼ਮੀਨ ਇਸ ਤਰ੍ਹਾਂ ਸੁੱਕੀ ਵਾਹ ਕੇ ਉਹਨੂੰ ਅੱਛੇ ਤਰੀਕੇ ਨਾਲ ਅੱਛਾ ਤੇ ਰੂਟਾ ਸ਼ੂਟਾ ਮਾਰ ਕੇ ਉਹਦੇ ਉੱਤੇ ਫਿਰ ਸੁਹਾਗਾ ਮਾਰਿਆ। ਅੱਛਾ, ਸੁਹਾਗਾ ਮਾਰ ਕੇ ਤੇ ਉਹਦੇ ਉੱਤੇ ਫਿਰ ਸਵਾਹ ਹੈ ਜਿਹੜੀ ਇੱਥੋਂ ਲੈ ਕੇ ਆਉਂਦੇ ਨੇ ਸ਼ੂਗਰ ਮਿਲ ਤੋਂ। ਹਾਂਜੀ, ਉਹ ਉੱਤੇ ਬੀਂ ਖਿਲਾਰ ਕੇ ਤੇ ਉਹਦੇ ਉੱਤੇ ਫਿਰ ਉਹ ਖਿਲਾਰ ਦਿੱਤੀ। ਉਹਦੇ ਨਾਲ ਇਹ ਹੁੰਦਾ ਹੈ ਕਿ ਬੀਂ ਜਿਹੜਾ ਪਾਣੀ ਜਦੋਂ ਲਾਈਦਾ ਤੇ ਉਹ ਫਿਰ ਅਗਾਂ ਤੈਰਦਾ ਨਹੀਂ ਯਾਨੀ ਉਹ ਰੁੜਦਾ ਨਹੀਂ। ਹਾਂਜੀ, ਰੁੜਦਾ ਨਹੀਂ, ਉੱਤੇ ਬਹਿ ਜਾਂਦਾ, ਉੱਥੇ ਉਹਦੀ ਬਹਿ ਜਾਂਦੀ ਹੈ ਤੇ ਉਹ ਫਿਰ। ਅੱਛਾ, ਇਹਦੀਆਂ ਕੁਝ ਹੋਰ DAP ਵੀ ਪਾਈ ਹੈ। ਉਹ ਕਿੰਨੀ ਕੁ ਪਾਈ ਹੋਏਗੀ अंदाज़ा ही है यहाँ हस्बे ज़रूरत? हाँ जी, हस्बे ज़रूरत प्लस जिंक पाई। हाँ जी, ये जिंक का जिहड़ा असीं इस्तेमाल करने आ अली बास साहब, ये किस परपज़ लई हुंदा है? जिहड़े पीले शीले पत्ते हो जाते हैं, जिंक की कमी हुंदी है? हाँ जी, जिंक की कमी की वजह तो इस चीज़ नूं बचाउण वास्ते। ते ठीक है, यानी कि जिन्नी पनीरी अच्छी होवेगी बिल्कुल उन्नी यानी कि अगे जिहड़ी पैदावार पनीरी अच्छी होएगी। दूसरा टाइम नाल मुंतकिल होएगी, जिन्ना तुसीं इहनूं लेट करदे जाओगे उन्नी फिर उत्थे जाके इहदा बूटा जिहड़ा बनना है ना बूटा वो घट बनेगा, शाखां घट निकलण। अच्छा, दूसरा इहदे जिहड़ा पौधा एक ही पनीरी दा मुंतकिल करदे हो या कि 2 करदे हो? ਉਹਦੇ ਵਿੱਚ 2 ਕਰਨੇ ਚਾਹੀਦੇ। 2 ਕਰਨੇ ਚਾਹੀਦੇ ਨੇ। ਅੱਛਾ, ਤੇ ਇਹ ਸਹੀ। ਤੇ ਅੱਗੇ ਇਸ ਤੋਂ ਬਾਅਦ ਫਿਰ ਮਰਹਲਾ ਇਹ ਤੁਹਾਡੀ ਪਨੀਰੀ ਤਿਆਰ ਹੋ ਗਈ, ਇਹਨੂੰ ਤੁਸੀਂ ਬੀਜ ਨੂੰ ਭਿਆਂ ਵੀ ਸੀ? ਉਹ ਅੰਗੂਰੀ ਮਾਰਦਾ ਕਿ ਜਿਹੜਾ ਦੇਸੀ ਤਰੀਕਾ ਨਾ ਝਟਕਾ ਦੇਸੀ ਕਿ ਜੀ ਇਹਨੂੰ ਭੇਜ ਦਿਓ ਤੇ ਅੰਗੂਰੀ ਮਾਰੇਗਾ ਤੇ 24 ਘੰਟੇ ਭੇਜੋ, 48 ਘੰਟੇ ਤੋਂ ਬਾਅਦ ਫਿਰ ਤੁਸੀਂ ਬੀਜ ਤਿਆਰ ਕਰਕੇ। ਇਹ ਤੇ ਬੀਜ ਵੈਸੇ ਇਹਦੇ ਉੱਤੇ ਉਹ ਕੋਟਿੰਗ ਹੋਈ ਹੁੰਦੀ ਹੈ। ਵੈਸੇ ਜੇ ਘਰ ਦਾ ਬੀਜ ਹੋਵੇ ਤੇ ਉਹਦੇ ਉੱਤੇ ਉਹ ਮਿਲ ਜਾਂਦੀ ਹੈ ਨਿਆ ਸਵੇਰਾ ਦੀ ਵੀ, FMC ਦੀ ਵੀ ਉਹ
ਪਰ ਕੁਝ ਗ੍ਰਾਮਸ ਹੁੰਦੇ ਨੇ ਆਹ ਕੁਝ ਗ੍ਰਾਮ ਪਰ ਕਿਲੋ ਨੂੰ ਲਾ ਕੇ ਆ 2 ਗ੍ਰਾਮ ਜਾਂ 3 ਗ੍ਰਾਮ ਇਹਨੇ 2 ਗ੍ਰਾਮ 2.5 ਗ੍ਰਾਮ 2.5 ਗ੍ਰਾਮ 2.5 ਗ੍ਰਾਮ ਲਾਉਂਦੇ ਨੇ ਉਹ ਜ਼ਹਿਰ ਲਾ ਕੇ ਤੁਹਾਨੂੰ ਫਿਰ ਕਾਸ਼ਤ ਕਰ ਲਓ। ਅੱਛਾ ਉਸ ਤੋਂ ਬਾਅਦ ਤੁਸੀਂ ਜਿਸ ਵੇਲੇ ਮੁੰਤਕਲ ਜਿਸ ਖੇਤ 'ਚ ਕਰਨੀ ਹੈ ਉਹ ਜ਼ਮੀਨ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਮਹਿਰਾ ਜ਼ਮੀਨ ਚੱਲ ਜਾਂਦੀ ਹੈ? ਨਹੀਂ ਮਹਿਰਾ ਨਹੀਂ, ਇਹਦੀ ਰੇਤਲੀ ਜਿਹੜੀ ਹੈ ਨਾ ਚਿਕਨੀ ਮਹਿਰਾ ਜਿਹੜੀ ਪਾਣੀ ਨੂੰ ਜਜ਼ਬ ਕਰੇ। ਹਾਂਜੀ, ਜਿਹਦੇ ਅੰਦਰ ਨਾਮਿਆਤੀ ਮਾਦੇ ਜ਼ਿਆਦਾ ਹੋਣ। ਹਾਂਜੀ, ਚਿਕਨੀ ਮਹਿਰਾ ਜਿਹੜੀ ਯਾਨੀ ਕਿ ਨਾਜ਼ਰੀਨ ਅਸਲ ਗੱਲ ਇਹ ਵੇ ਕਿ ਜਿਹੜੀ ਮੂੰਜੀ ਵਾਸਤੇ ਤੁਸੀਂ ਯਾਨੀ ਆਪਣੀ ਜ਼ਮੀਨ ਦਾ ਸਿਲੈਕਸ਼ਨ ਕਰਨੀ ਹੈ ਨਾ ਉਹ ਕਰਲਾਠੀ ਜ਼ਮੀਨ ਵੀ ਕੰਮ ਦੇ ਜਾਂਦੀ, ਯਾਨੀ ਉਹਦੇ 'ਚ ਪਾਣੀ ਜਿਹੜਾ ਨਾ ਉਹ ਖਲੋ ਵੀ ਜਾਏ ਤਾਂ ਕੋਈ ਹਰਜ ਨਹੀਂ। ਇਸੇ ਤਰ੍ਹਾਂ ਹੀ ਹੈ ਜੀ, ਪਾਣੀ ਖਿਲਾਰਨ ਵਾਲੀ ਚਾਹੀਦੀ ਹੈ ਜ਼ਮੀਨ। ਨਹੀਂ ਕਰਲਾਠੀ ਵੀ ਜਿਹੜੀ ਹੈ ਨਾ ਉਹ ਫਿਰ ਉਹਦੇ 'ਚ ਜਦੋਂ ਸੇਕ ਮਾਰਦਾ ਨਾ ਪਾਣੀ, ਅੱਛਾ, ਉਦੋਂ ਵੀ ਬੂਟਾ ਜਿਹੜਾ ਨਾ ਉਹ ਯਾਨੀ ਦਰਮਿਆਨੀ ਮਹਿਰਾ ਜ਼ਮੀਨ ਕਹਿ ਲਓ। ਚਿਕਨੀ ਮਹਿਰਾ ਬੈਸਟ ਹੈ। ਚਿਕਨੀ ਮਹਿਰਾ ਜਿਹੜੀ ਹੈ ਨਾ ਜੀ ਉਹਦੀ ਬੈਸਟ ਇਹਦੇ ਵਾਸਤੇ ਬੈਸਟ ਹੈ। ਅੱਛਾ ਉਸ ਤੋਂ ਬਾਅਦ ਇਹ ਹੁਣ ਯਾਨੀ ਪਨੀਰੀ ਤੁਸੀਂ ਮੁੰਤਕਲ ਕਰ ਦਿੱਤੀ ਹੈ ਤੇ ਇਹਦੇ ਵਿੱਚ ਜਿਹੜਾ ਪਾਣੀ ਖਿਲਾਰਨਾ ਹੈ ਜੀ, ਇਹ ਕਿੰਨੇ ਦਿਨਾਂ ਤੱਕ ਪਾਣੀ ਖਿਲਾਉਣਾ ਜ਼ਰੂਰੀ ਹੈ? ਸੁੱਕਣਾ ਤਾਂ ਨਹੀਂ ਨਾ ਚਾਹੀਦਾ। ਹਾਂਜੀ, ਇਹ ਤਕਰੀਬਨ ਤਾਂ ਕਹਿੰਦੇ ਨੇ ਕਿ 2 ਹਫ਼ਤੇ ਜਿਹੜਾ ਨਾ ਪਾਣੀ ਇਹਦੇ ਵਿੱਚੋਂ ਯਾਨੀ 8 ਇੰਚ ਤੱਕ ਰਹਿਣਾ ਚਾਹੀਦਾ। ਫਿਰ ਜਿਸ ਤਰ੍ਹਾਂ ਪੌਦਾ ਵੱਧਦਾ ਹੈ ਨਾ ਤੇ ਉਹ ਤੁਸੀਂ ਰੇਸ਼ੋ ਪਾਣੀ ਦੀ ਥੋੜ੍ਹੀ ਜਿਹੀ ਉੱਚੀ ਵੀ ਕਰ ਸਕਦੇ ਹੋ। ਯਾਨੀ 1 ਮਹੀਨਾ ਪਾਣੀ ਇਹਦੇ 'ਚੋਂ ਖੁਸ਼ਕ ਨਾ ਹੋਵੇ। ਅਗਰ ਇਹ ਖੁਸ਼ਕ ਹੋਏਗਾ ਤਾਂ ਉਸ ਪੌਦੇ ਨੂੰ ਇਫੈਕਟ ਕਰੇਗਾ। ਹਾਂਜੀ ਨਾਜ਼ਰੀਨ, ਤੁਸੀਂ ਜਾਣਦੇ ਹੋ ਕਿ ਮੂੰਜੀ ਦੀ ਫਸਲ ਜਿਹੜੀ ਹੈ ਇਹਦੇ ਵਾਸਤੇ ਪਾਣੀ ਦੀ ਅਸ਼ਦ ਜ਼ਰੂਰਤ ਹੁੰਦੀ ਹੈ। ਅਗਰ ਬਾਰਿਸ਼ਾਂ ਨਾ ਪੈਣ ਤਾਂ ਇਹਦੇ 'ਤੇ ਖਰਚਾ ਵੀ ਕਾਫੀ ਆ ਜਾਂਦਾ ਹੈ। ਟਿਊਬਵੈੱਲ ਚਲਾ ਕੇ ਤੇਲ ਬਹੁਤ ਜ਼ਿਆਦਾ ਮਹਿੰਗਾ ਹੈ, ਉਸ ਨਾਲ ਇਹਦੀ ਕਾਸਟ ਵੀ ਬਾਅਦ ਔਕਾਤ ਵੱਧ ਜਾਂਦੀ ਹੈ। ਲੇਕਿਨ ਫਿਰ ਵੀ ਅਗਰ ਬਾਰਿਸ਼ਾਂ ਪੈ ਜਾਣ ਤਾਂ ਬਾਅਦ ਔਕਾਤ ਇਹ ਤੁਹਾਨੂੰ ਤਕਰੀਬਨ ਥੋੜ੍ਹੇ ਪਾਣੀ ਲਾਉਣੇ ਪੈਂਦੇ ਨੇ ਅਤੇ ਫਸਲ ਤਿਆਰ ਹੋ ਜਾਂਦੀ ਹੈ। ਅਲੀ ਆਬਾਦ ਸਾਹਿਬ ਕੋਲੋਂ ਇਹ ਨਵੀਂ ਵੈਰਾਈਟੀ ਦੇ ਬਾਰੇ 'ਚ ਅਸੀਂ ਪੁੱਛਿਆ ਹੈ। ਤੁਸੀਂ ਦੋਸਤ ਕਿਸਾਨ ਭਾਈ ਖੁਦ ਵੀ ਲਾਉਂਦੇ ਹੋ, ਤੁਹਾਡੇ ਤਜਰਬੇ ਨੇ। ਇਸੇ ਤਰ੍ਹਾਂ ਹੀ ਹੈ। ਫਿਰ ਉਸ ਤੋਂ ਬਾਅਦ ਤੁਸੀਂ ਇਹ ਜਿਹੜੀ ਮੁੰਤਕਿਲ ਪਨੀਰੀ ਹੋ ਜਾਂਦੀ ਹੈ, ਫਿਰ ਉਸ ਤੋਂ ਇਹਦੇ ਵਿੱਚੋਂ ਪਾਣੀ ਖਤਮ ਨਹੀਂ ਹੋਣਾ ਚਾਹੀਦਾ। ਪਹਿਲੇ ਥੋੜ੍ਹਾ ਪਾਣੀ ਦਾ ਬਹਾਓ ਰੱਖਣਾ ਚਾਹੀਦਾ। ਜਿਸ ਤਰ੍ਹਾਂ ਪਨੀਰੀ ਤਿਆਰ ਹੁੰਦੀ ਜਾਵੇ ਉਸ ਤੋਂ ਬਾਅਦ ਤੁਸੀਂ ਪਾਣੀ ਦੀ ਰੇਸ਼ੋ ਵੀ ਖੇਤ ਦੇ ਵਿੱਚ ਵਧਾਉਣੀ ਚਾਹੀਦੀ ਹੈ। ਇਸ ਤਰੀਕੇ ਨਾਲ ਅੱਗੇ ਅਕਾਰਡਿੰਗ ਟੂ ਸਿਚੁਏਸ਼ਨ ਦੇ ਮੁਤਾਬਕ ਜਿਸ ਜਿਹੇ ਮੌਸਮੀ ਹਾਲਾਤ ਹੋਣ ਪਾਣੀ ਦੀ ਤੁਸੀਂ ਇਹ ਆਪਾਸ਼ੀ ਕਰਦੇ ਰਹੋ ਔਰ ਮੁਖਤਲਿਫ ਕਿਸਮ ਦੇ ਯਾਨੀ ਕਿ ਜ਼ਹਿਰਾਂ ਜਾਂ ਸਪਰੇਵਾਂ ਆਪਣੀ ਜਿਹੜੀ ਤੁਹਾਡੀ ਫਸਲ ਹੈ ਉਹਨੂੰ ਦੇਖ ਕੇ ਕਿਸੇ ਆਪਣੇ ਕਰੀਬੀ ਜ਼ਰੀ ਮਾਹਿਰਾਂ ਨਾਲ ਮਸ਼ਵਰਾ ਕਰਕੇ ਉਹਨਾਂ ਦਾ ਸਪਰੇਅ ਅਗਰ ਕੋਈ ਬਿਮਾਰੀ ਦੇ ਅਸਾਰਾਤ ਤੁਸੀਂ ਦੇਖਦੇ ਹੋ ਤੇ ਉਹਨਾਂ ਦਾ ਉਪਾਅ ਕਰ ਸਕਦੇ ਹੋ। ਇਹ ਅਸੀਂ ਇੱਕ ਨਵੀਂ ਵੈਰਾਈਟੀ ਆਈ ਸੀ, ਉਸ ਵਾਸਤੇ ਇਹਨਾਂ ਨੂੰ ਤਕਲੀਫ ਦਿੱਤੀ ਕਿ ਤੁਸੀਂ ਇਹਨਾਂ ਨੂੰ ਥੋੜ੍ਹਾ ਸਾਡੇ ਨੂੰ ਇਹਨਾਂ ਦੇ ਬਾਰੇ 'ਚ ਬਰੀਫ ਕਰੋ ਤਾਂ ਕਿ ਸਾਡੇ ਜਿਹੜੇ ਨਾਜ਼ਰੀਨ ਨੇ ਇਸ ਨਵੀਂ ਫਸਲ ਦੇ ਬਾਰੇ 'ਚ ਯਾਨੀ ਜਾਣ ਸਕਣ। ਇਹ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਉਮੀਦ ਹੈ ਕਿ ਤੁਸੀਂ ਇਹਨਾਂ 'ਤੇ ਅਮਲ ਕਰਕੇ ਆਪਣੇ ਜ਼ਿਹਨ 'ਚ ਰੱਖ ਕੇ ਆਪਣੀ ਪੈਦਾਵਾਰ ਨੂੰ ਬਿਹਤਰ ਤੋਂ ਬਿਹਤਰ ਚਾਵਲ ਦੀ ਨੂੰ ਕਰ ਸਕਦੇ ਹੋ ਔਰ ਸਾਡੇ ਮੁਲਕ ਦੀ ਜ਼ਰੂਰੀਅਤ ਪੂਰੀ ਹੋ ਸਕਦੀ ਹੈ, ਕਿਉਂਕਿ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਚਾਵਲ ਦਾ ਇਸਤੇਮਾਲ ਬਹੁਤ ਜ਼ਿਆਦਾ ਹੈ ਤੇ ਇਹਦੇ ਉੱਤੇ ਸਾਨੂੰ ਕੰਮ ਕਰਨਾ ਚਾਹੀਦਾ ਔਰ ਅਸੀਂ ਆਲਾ ਕੁਆਲਿਟੀ ਦਾ ਚਾਵਲ ਯਾਨੀ ਪੈਦਾ ਕਰਕੇ ਬਾਹਰਲੇ ਮੁਲਕਾਂ ਨੂੰ, ਪਹਿਲੇ ਵੀ ਸਾਡਾ ਮੁਲਕ ਜਿਹੜਾ 4ਥੇ ਨੰਬਰ 'ਤੇ ਪਾਕਿਸਤਾਨ ਤੋਂ ਬਾਹਰ ਚਾਵਲ ਜਾਂਦਾ ਹੈ। ਯਾਨੀ ਅਗਰ ਦੁਨੀਆ ਦੇ ਮੁਲਕਾਂ ਦੇ ਸਾਡੇ ਚਾਵਲ ਦੀ ਅਰਬ ਐਮਰਾਟਸ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ, ਹੋਰ ਮੁਲਕਾਂ 'ਚ ਵੀ ਚਾਵਲ ਜਾਂਦਾ ਹੈ। ਇਸ ਤਰ੍ਹਾਂ ਅਸੀਂ ਆਪਣੀ ਯਾਨੀ ਕਿ ਫਾਰਨ ਰਿਜ਼ਰਵ ਨੂੰ ਵੀ ਵਧਾ ਸਕਦੇ ਹਾਂ, ਜਿਹੜਾ ਅਸੀਂ ਬਾਹਰ ਲੋਕਾਂ ਨੂੰ ਪੈਸਾ ਦਿੰਦੇ ਹਾਂ ਉਹਨੂੰ ਘਟਾ ਸਕਦੇ ਹਾਂ। ਇਹ ਦੋਸਤੋ ਗੱਲਾਂ ਬਾਤਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ ਇਹ ਕੀਤੀਆਂ ਨੇ। ਇਹਨਾਂ ਗੱਲਾਂ ਬਾਤਾਂ ਨਾਲ ਸਾਨੂੰ ਇਜਾਜ਼ਤ ਦਿਓ। ਅੱਲਾ ਹਾਫਿਜ਼।